हाँ जी दोस्तों, सत श्री अकाल जी। दोस्तों ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਦੋ ਇਹੋ ਜਿਹੀਆਂ ਕਾਰਾਂ ਦੀ ਜਿਹੜੀਆਂ ਆਪਾਂ ਨੂੰ ਅਲਵਿਦਾ ਕਹਿਣ ਵਾਲੀਆਂ ਆਪਣੇ ਤੇ ਆਪਾਂ ਸਾਰੇ ਇਹ ਕਾਰਾਂ ਨੂੰ ਦੁਬਾਰਾ ਮਿਸ ਕਰਾਂਗੇ। ਕਿਵੇਂ ਮਿਸ ਕਰਾਂਗੇ? ਜਿਵੇਂ ਰਿਟਿਸ ਗਈ ਸੀ 2009 ਦੇ ਵਿੱਚ ਮਾਰੂਤੀ ਸੁਜ਼ੂਕੀ ਨੇ ਲਾਂਚ ਕੀਤੀ ਸੀ ਤੇ 2016 ਦੇ ਵਿੱਚ ਡਿਸਕੰਟੀਨਿਊ ਹੋ ਗਈ। ਇੱਕ ਵਧੀਆ ਕਾਰ ਸੀ ਪਰ ਉਹ ਸਰਕਾਰ ਦੇ ਨੋਰਮਸ ਦੇ ਭੇਟ ਚੜ ਗਈ। ਅਸੀਂ ਅੱਜ ਵੀ ਉਹ ਕਾਰ ਨੂੰ ਭਾਲਦੇ ਫਿਰਦੇ ਹਾਂ ਵੀ ਕਿਤੋਂ ਨਾ ਕਿਤੋਂ ਸਾਨੂੰ ਮਿਲ ਜੇ। ਦੂਜੇ ਨੰਬਰ ਤੇ ਉਹ ਸਵਿਫਟ, ਮੈਂ ਡੀਜ਼ਲ ਵਾਲੀ ਸਵਿਫਟ ਦੀ ਗੱਲ ਕਰਦਾ ਜੀ, ਜਿਹੜੀ ਬੰਦ ਹੋ ਗਈ ਸੀ। ਅਸੀਂ ਅੱਜ ਵੀ ਉਹ ਸਵਿਫਟ ਦੇ ਟਰਾਲੇ ਬਣਾਈ ਫਿਰਦੇ ਹਾਂ, ਜਿਵੇਂ ਕਿ ਤੁਸੀਂ ਵੇਖ ਰਹੇ ਹੋ। ਅੱਜ ਤੱਕ ਵੀ ਉਹ ਗੱਡੀਆਂ ਨੇ ਸਾਨੂੰ ਧੋਖਾ ਨਹੀਂ ਦਿੱਤਾ, ਸਾਡੇ ਵਿੱਚ ਹੈ। ਅੱਜ ਵੀ ਉਹਨਾਂ ਦਾ ਜ਼ੀਰੋ ਮੇਨਟੇਨੈਂਸ ਹੈ। ਜਿਹੜੀ 2020 ਦੇ ਵਿੱਚ ਡੀਜ਼ਲ ਸਵਿਫਟ ਉਹਨਾਂ ਨੇ ਬੰਦ ਕਰੀ ਸੀ, ਉਹ ਵੀ ਇੱਕ ਵਧੀਆ ਇੰਜਨ ਸੀਗਾ, ਵਧੀਆ ਐਵਰੇਜ ਸੀ, ਉਹ ਵੀ ਬੰਦ ਕਰ ਦਿੱਤੀ ਸੀ। ਇਹੋ ਜਿਹੀਆਂ ਗੱਡੀਆਂ ਦੀ ਆਪਾਂ ਗੱਲ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ ਜੀ। ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਇਹਨਾਂ ਚੋਂ ਕਿਹੜੀ ਵਧੀਆ ਗੱਡੀ ਨੂੰ ਤੁਸੀਂ ਮਿਸ ਕਰ ਰਹੇ ਹੋ। ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ ਬਲੈਨੋ ਦੀ। ਬਲੈਨੋ ਗੱਡੀ ਦਾ ਫੇਸ ਲਿਫਟ ਆਉਣ ਵਾਲਾ ਹੈ 5 ਸਤੰਬਰ 2026 ਨੂੰ ਫੇਸ ਲਿਫਟ ਆਉਣਾ ਹੈ। ਨਵੀਂ ਗੱਡੀ ਆਉਣ ਕਰਕੇ ਜਿਹੜੀ ਪੁਰਾਣੀ ਬਲੈਨੋ ਸੀ ਜਿਹਦੇ ਵਿੱਚ 4 ਸਿਲੰਡਰ ਇੰਜਨ ਆਉਂਦਾ ਹੈ, ਉਹ ਬਹੁਤ ਵਧੀਆ ਇੰਜਨ ਸੀ। 10 ਕਾਰਨ ਦੱਸਦਾ ਉਹਨੂੰ ਖਰੀਦਣ ਦੇ ਵੀ ਉਹਨੂੰ ਤੁਹਾਨੂੰ ਕਿਉਂ ਖਰੀਦਣਾ ਚਾਹੀਦਾ ਹੈ। ਉਸ ਤੋਂ ਬਾਅਦ ਗੱਡੀ ਨਵੀਂ ਲਾਂਚ ਹੋਣੀ ਹੈ, ਜਿਵੇਂ ਕਿ ਪਿਛਲੀ ਸਵਿਫਟ ਪੈਟਰੋਲ ਨਾਲ ਹੋਇਆ। ਪਹਿਲਾਂ 4 ਸਿਲੰਡਰ ਆਉਂਦੀ ਸੀ, ਵਧੀਆ ਸੀ। ਹੁਣ 3 ਸਿਲੰਡਰ ਕਰਤੀ, ਉਹਦੀ ਵਾਈਬ੍ਰੇਸ਼ਨ ਬਹੁਤ ਜ਼ਿਆਦਾ, ਉਹ ਗੱਡੀ ਦੇ ਵਿੱਚ ਕਾਮਯਾਬ ਨਹੀਂ। ਬਸ ਇਹ ਵੀ ਇੱਕ ਲਾਸਟ ਸਟੇਜ ਹੀ ਹੈ ਬਲੈਨੋ ਦੀ, ਜਿਹੜੀ ਆਪਾਂ ਨੂੰ ਬਾਏ ਬਾਏ ਕਹਿਣ ਵਾਲੀ ਹੈ, ਫਿਰ ਇਸ ਤੋਂ ਬਾਅਦ ਆਪਾਂ ਨੂੰ ਨਹੀਂ ਮਿਲਣੀ। ਸੋ 10 ਕਾਰਨ ਹੈ ਵੀ ਤੁਹਾਨੂੰ ਕਿਉਂ ਖਰੀਦਣੀ ਚਾਹੀਦੀ ਹੈ ਜੀ। ਪਹਿਲਾ ਜਿਹੜਾ ਕਾਰਨ ਹੈ ਜੀ ਬਲੈਨੋ ਨੂੰ ਖਰੀਦਣ ਦਾ, ਉਹ ਹੈਗਾ ਜੀ ਡਿਸਕਾਊਂਟ। ਤੁਹਾਨੂੰ ਇਸ ਟਾਈਮ ਦੇ ਉੱਤੇ ਭਾਰੀ ਡਿਸਕਾਊਂਟ ਵੇਖਣ ਨੂੰ ਮਿਲ ਜੂਗਾ, ਕਿਉਂਕਿ 9 ਸਤੰਬਰ ਨੂੰ ਨਵੀਂ ਬਲੈਨੋ ਹੈ ਜਿਹੜੀ ਉਹ ਲਾਂਚ ਹੋਣ ਜਾ ਰਹੀ ਹੈ। ਦੂਜੇ ਨੰਬਰ ਤੇ ਗੱਡੀ ਦੀ ਐਵਰੇਜ ਬਹੁਤ ਵਧੀਆ ਜੀ। ਕਹਿੰਦੇ 22 ਤੋਂ 23 ਦੀ ਐਵਰੇਜ ਤੱਕ ਦੀ ਗੱਡੀ ਐਵਰੇਜ ਦੇ ਦਿੰਦੀ ਹੈ ਜੀ। ਤੇ ਉਹ ਵੀ 4 ਸਿਲੰਡਰ ਇੰਜਨ ਨਾਲ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸਮੂਥ ਹੈ। ਤੁਹਾਨੂੰ ਕੈਬਨ ਦੇ ਵਿੱਚ ਬੈਠਿਆਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਗੱਡੀ ਚੱਲ ਰਹੀ ਹੈ ਕਿ ਬੰਦ ਹੈ। ਦੂਜੇ ਨੰਬਰ ਤੇ ਖੁੱਲਾ ਕੈਬਨ, ਗੱਡੀ ਦੇ ਵਿੱਚ ਪੂਰਾ ਖੁੱਲਾ ਕੈਬਨ ਹੈ। ਭਾਵੇਂ ਲੈਗ ਰੂਮ ਦੀ ਗੱਲ ਕਰੀਏ, ਬਹੁਤ ਵਧੀਆ ਕੰਫਰਟੇਬਲ ਹੈ ਜੀ। ਚੌਥੇ ਨੰਬਰ ਤੇ ਜਿਹੜੀ ਆਪਾਂ ਗੱਲ ਕਰਕੇ ਤਾਂ ਕੇ ਸੀਰੀਜ਼ ਦਾ ਇੰਜਨ ਹੈ, ਜਿਹਦੀ ਜ਼ੀਰੋ ਮੇਨਟੇਨੈਂਸ ਹੈ। ਅੱਜ ਤੱਕ ਇਹਨੂੰ ਕੋਈ ਦਿੱਕਤ ਨਹੀਂ ਆਈ ਜਦੋਂ ਦੀ ਗੱਡੀ ਲਾਂਚ ਕੀਤੀ ਹੈ। ਪੰਜਵੇਂ ਨੰਬਰ ਤੇ ਆ ਗਿਆ ਲੋ ਮੇਨਟੇਨੈਂਸ ਕਾਰਾਂ ਦੇ ਵਿੱਚ ਇਹ ਗਿਣੀ ਜਾਂਦੀ ਹੈ ਜੀ। 6ਵੇਂ ਨੰਬਰ ਤੇ ਹੈ ਜੀ ਫੀਚਰ। ਇਹਦੇ ਵਿੱਚ ਇਹ ਗੱਡੀ ਦੇ ਵਿੱਚ ਹਰ ਇੱਕ ਫੀਚਰ ਤੁਹਾਨੂੰ ਦੋਸਤੋ ਮਿਲ ਜਾਂਦਾ ਹੈ, ਜਿਵੇਂ ਕਿ ਸਨਰੂਫ ਵਗੈਰਾ ਰੱਖ ਲਓ, ਆਟੋਮੈਟਿਕ ਲੈਣੀ ਹੈ ਤੁਸੀਂ, 360 ਕੈਮਰਾ ਲੈਣਾ ਹੈ, ਜਿਹੜਾ ਵੀ ਫੀਚਰ ਲੈਣਾ ਹੈ ਇਸ ਟਾਈਮ ਇਹਦੇ ਵਿੱਚ ਮਿਲ ਜੂ। 7ਵਾਂ ਜਿਹੜਾ ਕਾਰਨ ਹੈ ਉਹ ਹੈਗਾ ਜੀ ਰੀਸੇਲ। ਗੱਡੀ ਦੀ ਰੀਸੇਲ ਵੀ ਬਹੁਤ ਵਧੀਆ ਅੱਜ ਦੇ ਟਾਈਮ ਦੇ ਵਿੱਚ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਬਣੀ ਰਹੂਗੀ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਵੀ 4 ਸਿਲੰਡਰ ਇੰਜਨ ਆ ਜਿਹੜੇ ਖਤਮ ਹੋਣ ਜਾ ਰਹੇ ਆ, ਇਹ ਕਿਤੋਂ ਨਹੀਂ ਮਿਲਣਗੇ, ਕਿਉਂਕਿ ਇਹ ਇੰਜਨ ਬਹੁਤ ਜ਼ਿਆਦਾ ਰਿਫਾਈਨਡ ਸੀਗੇ। 8ਵੇਂ ਨੰਬਰ ਤੇ ਆਉਂਦੀ ਹੈ ਜੀ ਸੇਫਟੀ। ਗੱਡੀ ਦੇ ਵਿੱਚ ਸੇਫਟੀ ਦੇ ਨੋਰਮਸ ਵੀ ਸਾਰੇ ਪੂਰੀਆਂ ਕਰਦੇ ਆ। ਇਹਦੇ 'ਚ 6 에ਅਰ ਬੈਗ ਮਿਲ ਜਾਂਦੇ ਆ ਜੀ, ABS, EDB ਸਾਰਾ ਕੁਝ ਮਿਲ ਜਾਂਦਾ ਜੀ ਸੇਫਟੀ ਦੇ ਨਾਮ ਤੇ। 9ਵੇਂ ਨੰਬਰ ਤੇ ਆਉਂਦੀ ਹੈ ਜੀ ਇਹਦੀ ਲੁੱਕ। ਗੱਡੀ ਦੀ ਲੁੱਕ ਵੀ ਬਹੁਤ ਵਧੀਆ ਦੇਖਣ ਨੂੰ ਲੱਗਦੀ ਹੈ। ਇਹਨੂੰ ਹਰ ਇੱਕ ਨੇ ਪਸੰਦ ਕਰਿਆ, ਇਹਨਾਂ ਨੂੰ ਔਰਤਾਂ ਨੇ ਵੀ ਪਸੰਦ ਕਰਿਆ, ਬਜ਼ੁਰਗਾਂ ਨੇ ਵੀ ਪਸੰਦ ਕਰਿਆ, ਬੱਚੇ ਵੀ ਇਹਨੂੰ ਪਸੰਦ ਕਰਦੇ ਆ। ਸੋ ਕੰਫਰਟੇਬਲ ਹੈ, ਵਧੀਆ ਇੰਜਨ ਹੈ, ਰੀਸੇਲ ਹੈ, ਵਧੀਆ ਪ੍ਰਾਈਸ ਤੇ ਤੁਹਾਨੂੰ ਇਸ ਟਾਈਮ ਇਹ ਗੱਡੀ ਮਿਲ ਸਕਦੀ ਹੈ। ਕਿਉਂ ਦੂਜੇ ਨੰਬਰ ਤੇ ਆਪਾਂ ਗੱਡੀ ਦੀ ਗੱਲ ਕਰਦੇ ਹਾਂ ਜੀ ਇਗਨਿਸ। ਮਾਰੂਤੀ ਸੁਜ਼ੂਕੀ ਦੀ ਇਗਨਿਸ ਇੱਕ ਬਹੁਤ ਵਧੀਆ ਗੱਡੀ ਹੈ ਜੀ। ਉਹਦੇ ਵੀ 9 ਕਾਰਨ ਹੈ ਖਰੀਦਣ ਦੇ ਉਹਨੂੰ। ਪਹਿਲੇ ਨੰਬਰ ਤੇ ਡਿਸਕਾਊਂਟ। 2026 ਦੇ ਵਿੱਚ ਹੁਣੇ ਇਹ ਗੱਡੀ ਡਿਸਕੰਟੀਨਿਊ ਕਰੀ ਆ 2026 ਚ। 4 ਸਿਲੰਡਰ ਇੰਜਨ ਨਾਲ ਆਉਂਦੀ ਹੁੰਦੀ ਸੀ, ਐਵਰੇਜ ਬਹੁਤ ਵਧੀਆ ਸੀ। ਇਹਨੂੰ ਵੀ ਲੋਕੀ ਭਾਲਣਗੇ ਕਿਸੇ ਟਾਈਮ ਤੇ, ਕਿਉਂਕਿ ਬਹੁਤ ਵਧੀਆ ਗੱਡੀ ਬਣਾਈ ਸੀ। ਇਹਦੇ ਵਿੱਚ ਕਿਹੜੇ 9 ਗੁਣ ਹੈ ਗੱਡੀ ਦੇ ਵਿੱਚ, ਉਹ ਸੁਣੋ। ਪਹਿਲੇ ਨੰਬਰ ਤੇ ਤੁਹਾਨੂੰ ਇਸ ਟਾਈਮ ਮਿਲ ਜੂਗੀ ਜੀ, ਇਹ ਪ੍ਰਾਈਸ ਬਹੁਤ ਘੱਟ ਹੈ ਜੀ ਇਹਦਾ। 4,80,000 ਦੀ ਤਾਂ ਪਹਿਲਾਂ ਹੀ ਮਿਲਦੀ ਸੀ। ਹੁਣ ਤੁਹਾਨੂੰ ਡਿਸਕਾਊਂਟ ਦੇ ਉੱਤੇ, ਕਿਉਂਕਿ ਡਿਸਕੰਟੀਨਿਊ ਹੋ ਚੁੱਕੀ ਹੈ, ਸ਼ੋਰੂਮ ਦੇ ਕੋਲੇ ਕਿਸੇ ਕੋਲੇ ਆਰਾਮ ਨਾਲ ਇਹ ਗੱਡੀਆਂ ਖੜੀਆਂ ਜੀ। ਤੁਸੀਂ ਜਾ ਕੇ, ਤੁਹਾਡੇ ਤੇ ਡਿਪੈਂਡ ਕਰਦਾ ਵੀ ਬੰਦੇ ਨੂੰ ਕਿੰਨਾ ਕੁ ਥੱਲੇ ਲੈ ਆਉਣੇ। 4,80,000 ਦੀ ਤਾਂ ਪਹਿਲਾਂ ਸੀ। 20,000, 30,000, 40,000 ਕਿੰਨਾ ਤੁਸੀਂ ਥੱਲੇ ਲਿਆ ਕੇ ਖਰੀਦ ਸਕਦੇ ਹੋ, ਇਹ ਤੁਹਾਡੇ ਤੇ ਆ।
ਦੂਜੇ ਨੰਬਰ ਤੇ ਆਉਂਦਾ ਜੀ ਇਹਦਾ ਗਰਾਊਂਡ ਕਲੀਅਰੈਂਸ। ਜਿਹੜਾ ਗਰਾਊਂਡ ਕਲੀਅਰੈਂਸ ਹੈਗਾ ਇਹਦਾ ਹੈ 180 mm। ਇਹ ਗੱਡੀ ਕੰਪਨੀ ਨੇ ਇੱਕ SUV ਬਣਾਈ ਸੀ ਘੱਟ ਪੈਸੇ ਦੇ ਵਿੱਚ, ਛੋਟੇ ਮਿਡ ਵਰਗ ਦੇ ਲੋਕਾਂ ਵਾਸਤੇ SUV, ਕਿਉਂਕਿ ਲੋਕ SUV ਦੀ ਚੱਲੀ ਸੀ। ਕੰਪਨੀ ਨੇ ਬਹੁਤ ਵਧੀਆ ਉੱਚੀ ਗੱਡੀ ਬਣਾਈ ਸੀ, ਪਰ ਆਪਣੇ ਲੋਕਾਂ ਦੇ ਸਮਝ ਨਹੀਂ ਆਈ ਤੇ ਇਹਦਾ ਨਾਮ ਵੀ ਦਿੱਤਾ ਸੀਗਾ ਅਰਬਨ SUV। ਅੱਗੇ ਗੱਲ ਕਰੀਏ ਸੇਫਟੀ ਦੀ। ਸੇਫਟੀ ਦੇ ਵਿੱਚ ਇਹਦੇ ਵਿੱਚ ਵੀ ਸਾਰਾ ਕੁਝ ਹੀ ਮਿਲ ਜਾਂਦਾ, 6 에ਅਰ ਬੈਗ, ABS, EDB। ਗੱਡੀ ਪੂਰੀ ਸੋਲਿਡ ਹੈ ਜੀ, ਤੁਹਾਨੂੰ ਕਿਤੇ ਵੀ ਧੋਖਾ ਨਹੀਂ ਦਿੰਦੀ। ਇੱਕ ਤੁਸੀਂ ਯੂਟਿਊਬਰ ਦੇਖਿਆ ਹੋਣਾ, ਉਹਨੇ ਲੇਹ ਲਦਾਖ ਵਗੈਰਾ ਸਾਰੇ ਕਿਤੇ ਇਗਨਿਸ ਦੇ ਉੱਤੇ ਗਿਆ, ਉਹਨੂੰ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਈ। ਲੱਖਾਂ ਕਿਲੋਮੀਟਰ ਚੱਲੀਆਂ ਤੁਹਾਨੂੰ ਇਗਨਿਸ ਆਰਾਮ ਨਾਲ ਹੀ ਬਾਜ਼ਾਰ 'ਚ ਮਿਲ ਜਾਣਗੀਆਂ। ਅੱਗੇ ਆਉਂਦਾ ਜੀ ਫੀਚਰ। ਫੀਚਰ ਵੀ ਗੱਡੀ ਦੇ ਵਿੱਚ ਸਾਰੇ ਮਿਲ ਜਾਂਦੇ ਆ, ਕੋਈ ਫੀਚਰ ਵਾਈਜ਼ ਵੀ ਗੱਡੀ ਘੱਟ ਨਹੀਂ ਹੈ ਜੀ। ਅੱਗੇ ਆ ਗਿਆ ਜੀ ਰਿਲਾਇਬਲ ਇੰਜਨ। ਇੰਜਨ ਤਾਂ ਤੁਹਾਨੂੰ ਦੱਸੀ ਜਾਂਦਾ, ਮਾਰੂਤੀ ਸੁਜ਼ੂਕੀ ਦੇ K ਸੀਰੀਜ਼ ਦੇ ਇੰਜਨ ਬਹੁਤ ਵਧੀਆ ਸੀਗੇ। ਜਿਹੜਾ 4 ਸਿਲੰਡਰ ਇੰਜਨ ਆ ਉਹਦੀ ਐਵਰੇਜ ਵੀ ਵਧੀਆ ਸੀ। ਸੋ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਲੁਕਸ ਦੀ। ਹਾਂ, ਲੁਕਸ ਪੱਖੋਂ ਇਹ ਥੋੜੀ ਜਿਹੀ ਮਾਰ ਖਾਧੀ ਹੈ। ਫਰੰਟ ਤੋਂ ਜੇਕਰ ਗੱਡੀ ਦੇਖੀਏ ਆਪਾਂ ਤਾਂ ਠੀਕ ਲੱਗਦੀ ਹੈ ਜੀ, ਪਰ ਇਹ ਗੱਡੀ ਨੂੰ ਪਿੱਛੇ ਤੋਂ ਪਸੰਦ ਨਹੀਂ ਕੀਤਾ। ਪਰ ਜਿਹੜੇ ਲੋਕ ਇੱਕ ਡਰਾਈਵਿੰਗ ਦਾ ਪੈਸ਼ਨ ਰੱਖਦੇ ਆ ਜਾਂ ਜਿਨ੍ਹਾਂ ਨੂੰ ਇਹ ਗੱਡੀ ਪਸੰਦ ਹੈ, ਤਾਂ ਤੁਸੀਂ ਬਹੁਤ ਹੀ ਸਸਤੇ ਰੇਟ ਤੇ ਇਸ ਟਾਈਮ ਗੱਡੀ ਖਰੀਦ ਸਕਦੇ ਹੋ। ਤੁਹਾਡੇ ਵਾਸਤੇ ਲਾਸਟ ਚਾਂਸ ਹੈ, ਉਸ ਤੋਂ ਬਾਅਦ ਤੁਸੀਂ ਗੱਡੀ ਨੂੰ ਸਾਰੀ ਉਮਰ ਮਿਸ ਕਰੋਗੇ ਜੀ ਇਹਨਾਂ ਦੋਨਾਂ ਗੱਡੀਆਂ ਨੂੰ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਹੋਰ ਵਧੀਆ ਵੀਡੀਓ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।